अरोड़ा जी, सब तो पहला तो चकदे टीवी से थोड़ा बहुत बहुत स्वागत है थैंक यू बहुत बहुत धन्यवाद थोड़ा जी। सब तो पहला आपां गल ये कर लैने कि जिसने सब तो ज्यादा अजकल जिहड़ी आ दो दिन तो सियासत भखाई हुई है, नवजोत सिंह सिद्धू ने जिहड़ा मंत्री पद तो अपना अस्तीफा दे दिता है, तुहानूं की लगता उन्हां दे अस्तीफा देने पिछे कारण की हो सकते ने या फिर कोई बड़ी साजिश हुई है? नहीं, कारण तो देखो सारी दुनिया नूं जग जाहर ने जी, उन्होंने जो असी और पूरा पंजाब बड़े लंबे समय तो दो ढाई तीन साल तो कह रहे थे कि कांग्रेस और अकाली दल रल के खेड खेड रहे, दो जिहड़े वड्डे परिवार ने दोनों पार्टियां दे, उही चीज असी इन्हां इलैक्शनां दे विच वी कही। ते जदों नवजोत सिंह सिद्धू ने यह गल कही ते कांग्रेस पार्टी नूं ते कांग्रेस पार्टी लीडरशिप नूं रास नहीं आई हैगी, उन्हां दी बेवाकी नहीं रास आई हैगी कांग्रेस पार्टी नूं, तो उदों दा ही झगड़ा जिहड़ा पेड़ां ने कांग्रेस पार्टी च नजर आ रही सीगियां, ते उहदा जिहड़ा रिजल्ट है सिट है अज तुहाडे सामणे है कि उन्हां नूं अल्टीमेटली आपकी इमानदारी और बेबाकी की सजा जिहड़ी भुगतनी पई ते एग्जिट होगा कैबिनेट दे विचों जी। एक गल ए भी सामने आई कि अस्तीफा देने की गल उन्हां दी हुण सामने आई है, पर उन्होंने अस्तीफा बहुत टाइम पहला जदों कैप्टन अमरिंदर सिंह वल्लों उन्हां दा अहुदा बदलिया गया सी उदों ही दे दित्ता सी। राहुल गांधी दे अस्तीफा देने तो पहला उन्होंने अस्तीफा दे चुके सी, उह तुहानूं की लगदा कि इस पिछे की कारण हो सकदा है कि उन्हां दा जिहड़ा खुलासा है हुण कीता या फिर किते ना किते किसी ने उन्होंने रोकिया होया सी भी खुलासा करन तो कि तुसीं हजे खुलासा ना करो, क्योंकि उस तों बाद राहुल गांधी ने अस्तीफा दित्ता है? देखो ए मेनू जिनी समझ आई है सारी स्टोरी गल, मेनू लगता है कि इन्होंने राहुल गांधी को अस्तीफा दिता होगा, शायद कांग्रेस की हाईकमांड ने कहा होगा कि तुम ये होल्ड ऑन करो, तुम कोई ना कोई सैटलमेंट है जी बैठ के होगी। उस तो बाद जो राहुल गांधी आप ही स्टेप डाउन करके तकरीबन सवा महीने के कोई गल का मुंह सिर नहीं बनया है, राह नहीं डेडलॉक बन गया, उस तो बाद फिर आई थिंक उन्होंने ये जरा इन सोशल मीडिया के उपर पोस्ट किया। मैं समझता देखो देखो ये चीजा ने जिड़िया ये नॉर्मली कई बार पार्टियां हो जाए ने, पर अनफॉर्चुनेट यह है कि अज जिथे जेडे दो पावर सेंटर्स ने कांग्रेस पार्टी के नंबर वन और नंबर टू, तो आपकी पावर की जहद पंजाब का जिधर उपर कर रहे अज इन दिनों जो झोना दी और गर्मी पूरे जोर से पै रही है, अभी जिस दिन उन्होंने महकमा संभालिया है मैं उस दिन भी उन्होंने चिट्ठी लिखी और उस तो बाद भी कई बार कहा कि तुम जो सही मायने के पंजाब का भला करना चाहते हो एडे वे घपले एडे वे माफिया बिजली महकमे के चल रहे ने, जो तीन पीपीएस प्राइवेट थर्मल प्लांटा के नीते पिछली सरकार ने, वो सारे के सारे फैक्ट्स एंड फिगर्स का पंजाब की लुट किवें हो रही है असीं तुहानूं देण तैयार हाँ, तुसीं उहदा संभालो। सही मायने पंजाब की सेवा वो होगी कि पिछली सरकार का इस सरकार का जो दो साल तो उन्हें गलत पीपीएस नू कवर कर रही है, शील कर रही है, तो लोगों की लुट जारी है, आप पर्दाफाश करिए सही मायने पंजाब की सेवा होगी। पर पता नहीं क्यों उन्होंने स्टेप डाउन करना बेहतर समझिया, पंजाब के लोगों की लुट की जिहड़ी चल रही है उसी तरह निरंतर जारी है जी। नवजोत सिंह सिद्धू के बारे हुण आपां गल करदे हां कानून व्यवस्था दी, पंजाब दे विच जिहड़ी कानून व्यवस्था उह दिनों दिन बदतर हुंदी जा रही है, माड़ी हुंदी जा रही है, पर साडा जिहड़ा प्रशासन है पंजाब सरकार है उह चुप चुप्पी साधी बैठा है, उह कोई भी एक्शन नहीं लै रहा। तुहानूं की लगदा कि जिहड़ी पंजाब दी कानून व्यवस्था बिगड़ती जा रही है इस पिछे जिहड़े कैप्टन अमरिंदर सिंह दी जिहड़ी कारगुजारी है उह है नाकामी दिखाई दे रही है या फिर जिहड़े उन्होंने अगे अपने जिहड़े पुलिस प्रशासन रखे जिहड़ी जिम्मेवारी है सरकार दे उपर डिपेंड करदी हुंदी है। मैं समझदा कि पंजाब पुलिस तो पुलिस है जिन्हें जिन्हें काले दौर दा समा अतवाद दा जिहड़ा समा सीगा उहदे नाल भी लड़ाई लड़ी है, ते हुण जे कुछ गुंडा अंसर या कुछ जिहड़े लॉ एंड ऑर्डर दी सिचुएशन बिगड़ी हुई है इहदे च डेफिनेटली किते ना किते जिहड़ी पोलिटिसाइजेशन हो चुकी है, सियासीकरण हो चुका है पुलिस का, जिहड़ी भी सरकार हुंदी है चाहे पहला अकाली दल दी सरकार जी ते हुण कांग्रेस दी सरकार है, बी टीम बन जांदी है पुलिस, इहदे लई पोलिटिकल विल दी जरूरत हुंदी है। नहीं किसे दी माड़े अंसर दी गलत अंसर दी किवें हिम्मत के सरकार दी नक दे हेठ कोई गलत काम कर जाए, तो मैं समझता कि डेफिनेटली जेड़ा फेलियर है
ਐਸ ਚੀਫ ਮਿਨਿਸਟਰ ਐਂਡ ਐਸ ਹੋਮ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਜੀ ਆਉਂਦੀ ਹੈ ਜੀ ਤੇ ਅੱਗੇ ਗੱਲ ਕਰ ਰਹੇ ਹਾਂ ਆਪਾਂ ਸਿੱਖਿਆ ਮੰਤਰੀ ਦੀ ਲਗਾਤਾਰ ਜਿਹੜੇ ਸੰਗਰੂਰ ਦੇ ਹੁਣ ਨਵੇਂ ਸਿੱਖਿਆ ਮੰਤਰੀ ਬਣੇ ਨੇ ਵਿਜੇਂਦਰ ਸਿੰਗਲਾ ਜੀ ਉਹਨਾਂ ਦੀ ਕੋਠੀ ਹੈ ਜਿਹੜੀ ਹੁਣ ਇੱਕ ਧਰਨਾ ਕੋਠੀ ਬਣ ਕੇ ਰਹਿ ਗਈ ਹੈ ਕਿਉਂਕਿ ਆਏ ਦਿਨ ਉੱਥੇ ਜਿਹੜੇ ਅਧਿਆਪਕ ਨੇ ਜਾਂ ਟੈਟ ਪਾਸ ਨੇ ਜਾਂ ਫਿਰ ਜਿਨ੍ਹਾਂ ਦੀਆਂ ਬਦਲੀਆਂ ਰੁਕੀਆਂ ਹੋਈਆਂ ਨੇ ਜਾਂ ਫਿਰ ਤਨਖਾਹਾਂ ਨੂੰ ਲੈ ਕੇ ਨੇ ਲਗਾਤਾਰ ਉੱਥੇ ਧਰਨੇ ਲਗਾਏ ਜਾ ਰਹੇ ਨੇ ਜਦੋਂ ਤੋਂ ਜਿਹੜੇ ਵਿਜੇਂਦਰ ਸਿੰਗਲਾ ਜੀ ਹੈਗੇ ਆ ਉਦੋਂ ਤੋਂ ਮੰਤਰੀ ਬਣੇ ਨੇ ਸਿੱਖਿਆ ਮੰਤਰੀ ਬਣੇ ਨੇ ਉਦੋਂ ਤੋਂ ਹੀ ਉਹਨਾਂ ਦੀ ਕੋਠੀ ਦਾ ਘਿਰਾਵ ਕੀਤਾ ਜਾ ਰਿਹਾ ਤੁਹਾਨੂੰ ਕੀ ਲੱਗਦਾ ਕਿ ਮਤਲਬ ਅੱਜ ਤੱਕ ਉਹ ਉਹਨਾਂ ਦੇ ਸਾਹਮਣੇ ਵੀ ਨਹੀਂ ਆਏ ਉਹਨਾਂ ਨਾਲ ਗੱਲਬਾਤ ਵੀ ਨਹੀਂ ਕੀਤੀ ਤੇ ਟੀਚਰਾਂ ਦਾ ਜਿਹੜਾ ਗੁੱਸਾ ਆਇਆ ਅਧਿਆਪਕਾਂ ਦਾ ਕਿਉਂਕਿ ਟੀਚਰ ਹੈ ਜਿਹੜੇ ਸਾਡਾ ਭਵਿੱਖ ਮੰਨੇ ਜਾਂਦੇ ਨੇ ਇੱਕ ਲੀਡਰ ਦਾ ਵੀ ਭਵਿੱਖ ਉਹੀ ਤੈਅ ਕਰਦੇ ਨੇ ਕਿਉਂਕਿ ਉਹ ਜਿਹੜਾ ਲੀਡਰ ਬਣਦਾ ਉਹਨਾਂ ਤੋਂ ਹੀ ਸਿੱਖ ਕੇ ਉਹਨਾਂ ਤੋਂ ਹੀ ਪੜ੍ਹ ਕੇ ਬਣਦਾ ਆ ਕੀ ਤੁਹਾਨੂੰ ਲੱਗਦਾ ਕਿ ਉਹਨਾਂ ਨਾਲ ਇਹ ਬੇਇਨਸਾਫੀ ਹੋ ਰਹੀ ਹੈ ਪੰਜਾਬ ਸਰਕਾਰ ਵੱਲੋਂ ਮੈਡਮ ਮੈਂ ਸਮਝਦਾ ਕਿ ਬੇਇਨਸਾਫੀ ਜਿਹੜੀ ਇਕੱਲੇ ਹੁਣ ਵਿਜੇਂਦਰ ਸਿੰਗਲਾ ਵੱਲੋਂ ਨਹੀਂ ਬੜੇ ਲੰਬੇ ਸਮੇਂ ਤੋਂ ਤੁਸੀਂ ਜੇ ਪਿਛਲਾ 10-12 ਸਾਲ ਦਾ ਟਰੈਕ ਰਿਕਾਰਡ ਚੱਕ ਕੇ ਦੇਖੋਗੇ ਜੇ ਸਭ ਤੋਂ ਵੱਧ ਪੈ ਰਹੇ ਨੇ ਵੱਧ ਡਾਂਗਾਂ ਜੇ ਕਿਸੇ ਦੇ ਪੈਂਦੀਆਂ ਨੇ ਤੇ ਪਾਣੀ ਦੇ ਵਿਛਾੜਾਂ ਪੈਂਦੇ ਨੇ ਅੱਧਰੂ ਕਿਸੇ ਦੇ ਗੋਲੇ ਪੈਂਦੇ ਨੇ ਤਾਂ ਉਹ ਜਿਹਨਾਂ ਦੇ ਮੋਢਿਆਂ ਦੇ ਉੱਪਰ ਦੇਸ਼ ਨੂੰ ਬਚਾਉਣ ਦੀ ਬੱਚਿਆਂ ਨੂੰ ਪੜ੍ਹਾਉਣ ਦੀ ਦੇਸ਼ ਦਾ ਭਵਿੱਖ ਬਣਾਉਣ ਦੀ ਜ਼ਿੰਮੇਵਾਰੀ ਉਹਨਾਂ ਦੇ ਉੱਪਰ ਪੈਂਦੇ ਨੇ ਇਹਦਾ ਮੈਂ ਸਮਝਦਾ ਜੇਕਰ ਤੁਸੀਂ ਹੋਲਿਸਟਿਕਲੀ ਪਿਕਚਰ ਨੂੰ ਪੂਰੇ ਵੱਡੇ ਪੱਧਰ ਦੇ ਉੱਪਰ ਦੇਖੋਗੇ ਇਹਦਾ ਕਾਰਨ ਰੀਜ਼ਨ ਸਿਰਫ ਔਰ ਸਿਰਫ ਇਹੀ ਹੈ ਕਿ ਸਰਕਾਰਾਂ ਦਾ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਸਿਆਸੀ ਜਿਹੜਾ ਨਿੱਜੀਕਰਨ ਹੋਣ ਦਿੱਤਾ ਐਜੂਕੇਸ਼ਨ ਸਿਸਟਮ ਦਾ ਬਾਹਰਲੇ ਡਿਵੈਲਪਡ ਕੰਟਰੀ ਤੁਸੀਂ ਜਿੱਥੇ ਮਰਜ਼ੀ ਦੇਖ ਲਓ ਹੈਲਥ ਔਰ ਐਜੂਕੇਸ਼ਨ ਹੈ ਜਿਹੜੀ ਉਹ ਪ੍ਰਾਇਮਰੀਲੀ ਤੌਰ ਦੇ ਉੱਪਰ ਉਹ ਸਰਕਾਰ ਦੀ ਹੁੰਦੀ ਹੈ ਕਿਸੇ ਵੀ ਵੈਲਫੇਅਰ ਸਟੇਟ ਦੇ ਵਿੱਚ ਪਰ ਇੱਥੇ ਇਹ ਦੋਨੋਂ ਹੀ ਨੇ ਜਿਹੜੀਆਂ ਇਹ ਸਰਕਾਰਾਂ ਨੇ ਆਪਦਾ ਪੱਲਾ ਝਾੜਦੇ ਹੋਏ ਹੈਲਥ ਔਰ ਐਜੂਕੇਸ਼ਨ ਦਾ ਸਿਸਟਮ ਹੈ ਜਿਹੜਾ ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਚਲਾ ਗਿਆ ਬਿਹਤਰ ਤਾਂ ਇਹ ਹੁੰਦਾ ਕਿ ਸਰਕਾਰਾਂ ਦਾ ਫੋਕਸ ਇਹਨਾਂ ਦੇ ਉੱਪਰ ਹੁੰਦਾ ਸਰਕਾਰੀ ਸਕੂਲ ਨੇ ਜਿਹੜੇ ਉਹਨਾਂ ਚ ਜਿਹੜੀਆਂ ਸਮੇਂ ਸਮੇਂ ਸਿਰ ਭਰਤੀਆਂ ਹੁੰਦੀਆਂ ਉਹਨਾਂ ਦਾ ਇਨਫਰਾਸਟ੍ਰਕਚਰ ਬਿਹਤਰ ਹੁੰਦਾ ਤੇ ਫਿਰ ਧਰਨੇ ਲਗਾਉਣ ਦੀ ਫਿਰ ਤਨਖਾਹਾਂ ਦੀਆਂ ਲੜਾਈਆਂ ਲੜਨ ਦੀ ਫਿਰ ਇਹ ਡਾਂਗਾਂ ਖਾਣ ਦੀ ਲੋੜ ਨਾ ਪੈਂਦੀ ਪਰ ਸਰਕਾਰਾਂ ਆਪਦੀ ਜ਼ਿੰਮੇਵਾਰੀ ਤੋਂ ਭੱਜਦੀਆਂ ਨੇ ਇਸੇ ਕਰਕੇ ਇਹ ਹਰ ਸਮੇਂ ਇਹ ਜਿਹੜੇ ਜਦੋਜਹਿਦ ਉਹਨਾਂ ਵਿਚਾਰੇ ਨੀ ਚੱਲਦੀ ਰਹਿੰਦੀ ਹੈ ਮੈਂ ਸਮਝਦਾ ਕਿ ਬਹੁਤ ਅਨਫੋਰਚੁਨੇਟ ਹੈ ਕਿਉਂਕਿ ਇਹਨਾਂ ਲੋਕਾਂ ਦੇ ਇਹਨਾਂ ਟੀਚਰਾਂ ਦੇ ਸਿਰ ਦੇ ਉੱਪਰ ਹੀ ਆਉਣ ਵਾਲੇ ਜਿਹੜਾ ਭਵਿੱਖ ਹੈ ਪੰਜਾਬ ਦਾ ਤੇ ਮੁਲਕ ਦਾ ਉਹਨਾਂ ਨੂੰ ਸਵਾਰਨਾ ਉਹਨਾਂ ਨੂੰ ਬਣਾਉਣਾ ਪਰ ਇਹ ਵਿਚਾਰੇ ਆਪ ਹੀ ਡਾਂਗਾ ਇਹਨਾਂ ਦੇ ਹਿੱਸੇ ਆਉਂਦੀਆਂ ਨੇ ਜਿਹੜਾ ਕਿ ਬਹੁਤ ਅਨਫੋਰਚੁਨੇਟ ਹੈ ਜੀ ਆਮ ਆਦਮੀ ਪਾਰਟੀ ਜਿਹੜੀ ਇੱਕ ਲਹਿਰ ਚ ਨਿਕਲੀ ਹੋਈ ਪਾਰਟੀ ਆ ਪਹਿਲੀ ਵਾਰ ਜਦੋਂ ਉਹ ਸੱਤਾ ਦੇ ਵਿੱਚ ਆਈ ਤਾਂ ਉਸਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਵਿਰੋਧੀ ਧਿਰ ਦਾ ਜਿਹੜਾ ਦਰਜਾ ਉਹ ਹਾਸਲ ਕੀਤਾ ਤੇ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜੀ ਲੋਕਾਂ ਵੱਲੋਂ ਮਤਲਬ ਆਮ ਆਦਮੀ ਪਾਰਟੀ ਨੂੰ ਨਕਾਰਿਆ ਜਾ ਰਿਹਾ ਜਾਂ ਫਿਰ ਕਿਹੜੀਆਂ ਕਿਹੜੀਆਂ ਕਮੀਆਂ ਰਹੀਆਂ ਨੇ ਪਿਛਲੇ ਸ਼ਾਸਨ ਦੇ ਦੌਰਾਨ ਜਿਹੜੀਆਂ ਜਿਹੜੇ ਹੁਣ ਲੋਕ ਜਿਹੜੇ ਆਮ ਆਦਮੀ ਪਾਰਟੀ ਤੋਂ ਵਿਸ਼ਵਾਸ ਹਟਾ ਚੁੱਕੇ ਨੇ ਦੇਖੋ ਇਸ ਤਰ੍ਹਾਂ ਮੈਡਮ ਆਮ ਆਦਮੀ ਪਾਰਟੀ ਨੋ ਡਾਊਟ ਇੱਕ ਮੁਹਿੰਮ ਦੇ ਵਿੱਚੋਂ ਨਿਕਲੀ ਹੈ ਪਰ ਹੁਣ ਇੱਕ ਪੋਲੀਟੀਕਲ ਪਾਰਟੀ ਹੈ ਪੋਲੀਟੀਕਲ ਪਾਰਟੀ ਨੇ ਹਰੇਕ 50 ਸਾਲਾਂ ਬਾਅਦ ਪਿੰਡ ਦੇ ਵਿੱਚ ਉਤਰਨਾ ਇਮਤਿਹਾਨ ਦੇ ਵਿੱਚ ਉਤਰਨਾ ਠੀਕ ਹੈ ਨਾ ਸੋ ਇਹਦੇ ਚ ਜਿੱਤਾਂ ਹਾਰਾਂ ਵੀ ਹੋਣਗੀਆਂ ਸਹੀ ਗਲਤ ਡਿਸੀਜਨ ਵੀ ਹੋਣਗੇ ਕਦੇ ਸਰਕਾਰ ਚ ਹੋਵਾਂ ਕਦੇ ਓਪੋਜੀਸ਼ਨ ਦੇ ਵਿੱਚ ਹੋਵਾਂਗੇ ਚੀਜ਼ਾਂ ਨੇ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਪਰ ਡੈਫੀਨੇਟਲੀ ਯੈਸ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਦੇਰ ਇਜ਼ ਆਲਵੇਜ਼ ਰੂਮ ਫੋਰ ਸਪੇਸ ਆਪਣੇ ਆਪ ਦੇ ਵਿੱਚ ਸੁਧਾਰ ਦਾ ਆਪਣੀ ਫੰਕਸ਼ਨਿੰਗ ਨੂੰ ਹੋਰ ਬਿਹਤਰ ਬਣਾਉਣ ਦਾ ਹਮੇਸ਼ਾ ਹੀ ਹਰੇਕ ਪਾਰਟੀ ਨੂੰ ਹਰੇਕ ਆਰਗੇਨਾਈਜੇਸ਼ਨ ਨੂੰ ਹਰੇਕ ਵਿਅਕਤੀ ਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਲੋਕ ਨੇ ਜਿਹੜੇ ਉਹ ਮੂੰਹ ਮੋੜ ਚੁੱਕੇ ਨੇ ਹਾਂ ਡੈਫੀਨੇਟਲੀ ਯੈਸ 2017 ਦੇ ਵਿੱਚ ਉਮੀਦਾਂ ਬਹੁਤ ਜ਼ਿਆਦਾ ਸੀਗੀਆਂ ਕਿ 100 ਸੀਟਾਂ ਆਉਣਗੀਆਂ ਨਹੀਂ ਆਈਆਂ ਹੈਗੀਆਂ ਤੇ ਉਦੋਂ ਦਾ ਜਿਹੜਾ ਇੱਕ ਦਿਲ ਟੁੱਟੇ ਹੋਏ ਲੋਕਾਂ ਦੇ ਕਿਉਂਕਿ ਇਸ ਪਾਰਟੀ ਦੇ ਵਿੱਚ ਉਹ ਤਾਂ ਹੈ ਨੀ ਸੀ ਕਿ ਕੋਈ ਬਹੁਤ ਪੋਲੀਟੀਕਲੀ ਘਾਟ ਲੋਕ ਸੀਗੇ ਉਹ ਤਾਂ ਇੱਕ ਇਮੋਸ਼ਨਲ ਲੋਕ ਸੀਗੇ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਸੀਗੇ ਸੋ ਇਸ ਕਰਕੇ ਉਹ ਇਸ ਚੀਜ਼ ਨੂੰ ਹਜੇ ਤੱਕ ਸ਼ਾਇਦ ਡਾਈਜੈਸਟ ਹੀ ਨਹੀਂ ਕਰ ਪਾਏ ਹੈਗੇ ਕਿ ਸਰਕਾਰ ਕਿਉਂ ਨਹੀਂ ਆਈ ਹੈਗੀ ਸੋ ਮੈਂ ਸਮਝਦਾ ਇਹਦੇ ਲਈ ਇਹ ਕੋਈ ਇੱਕ ਦਿਨ ਦਾ ਹੈ ਨੀ ਪੋਲੀਟਿਕਸ ਜਾਂ ਪਾਰਟੀਆਂ ਨੇ ਜਿਹੜੀਆਂ ਅੱਜ ਪੋਲੀਟਿਕਸ ਕਰ ਲਈ ਤੇ ਉੱਥੇ ਫੁੱਲ ਸਟਾਪ ਲੱਗ ਗਿਆ ਇਹ ਤਾਂ ਕੰਟੀਨਿਊਸ ਪ੍ਰੋਸੈਸ ਹੈ ਇਸ ਕਰਕੇ ਮੈਂ ਮੰਨ ਕੇ ਚੱਲਦਾ ਕਿ ਜੇ ਆਮ ਆਦਮੀ ਪਾਰਟੀ ਆਪਦੇ ਜਿਹੜੇ ਬੇਸਿਕ ਪ੍ਰਿੰਸੀਪਲਸ ਨੇ ਇਸ਼ੂਜ਼ ਨੇ ਜੇ ਉਹਨਾਂ ਦੇ ਉੱਪਰ ਕਾਇਮ ਰਹਿੰਦੀ ਹੈ ਤੇ ਤਾਂ ਫਿਰ ਆਮ ਆਦਮੀ ਪਾਰਟੀ ਦਾ ਭਵਿੱਖ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਹੈ ਪੰਜਾਬ ਦੇ ਵਿੱਚ ਜੀ ਆਮ ਆਦਮੀ ਪਾਰਟੀ ਨੂੰ ਛੱਡ ਚੁੱਕੇ ਜਿਹੜੇ ਵਿਧਾਇਕ ਨੇ ਜਾਂ ਫਿਰ ਪਹਿਲਾਂ ਵਿਧਾਇਕ ਰਹਿ ਚੁੱਕੇ ਨੇ ਲੀਡਰ ਨੇ ਕਈ ਜਿਹੜੇ ਹੈਗੇ ਆ ਵਰਕਰਸ ਵੀ ਆਮ ਆਦਮੀ ਪਾਰਟੀ ਦਾ ਸਾਥ ਛੱਡ ਰਹੇ ਨੇ ਉਹ ਹਰ ਵਾਰ ਕੈਮਰੇ ਅੱਗੇ ਆ ਕੇ ਇਹੀ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਜਿਹੜੇ ਰੂਲ ਰੈਗੂਲੇਸ਼ਨ ਪਹਿਲਾਂ ਲੈ ਕੇ ਆਈ ਸੀ ਹੁਣ ਉਹ ਉਨਾ ਹੀ ਰੂਲ ਰੈਗੂਲੇਸ਼ਨ ਤੇ ਨਹੀਂ ਚੱਲ ਰਹੀ ਉਹ ਆਪਣੇ ਮੁੱਦਿਆਂ ਤੋਂ ਭਟਕ ਰਹੀ ਹੈ ਕੀ ਤੁਹਾਨੂੰ ਲੱਗਦਾ ਕਿ ਸੱਚ ਹੈ
देखो मैडम हरेक बंदे ने आपकी आपकी ऑब्जरवेशन होंगी आपको अपनी सोच होंगी मैं किसी की सोच उपर किंतु परंतु नहीं करूंगा जो उन्होंने कोई इस तरह की ऑब्जरवेशन होगी तो हू एम आई टू डिस्कार्ड दैट पर मैं ये मन के चलदा कि अज भी जे आप गल करिए जिस तरह के तरीके दे नाल 10 साल अकाली दल भाजपा का राज देखे तो 2 साल च कैप्टन अमरिंदर सिंह जी आपके सारे किए हुए वादियों तो भज गए मैं फिर भी मन के चलदा जे कोई उम्मीद आस अज भी पंजाब के लोगों नूं हैगी तां उह थर्ड फ्रंट तो आम आदमी पार्टी तो अज भी उम्मीद कायम है ते उम्मीद आस मैं भी यही करदा कि आने वाले समय के पंजाब नूं दुबारा पंजाब बनाने का मौका जिहड़ा उह लोक आम आदमी पार्टी नूं जरूर देणगे जी अमन अरोड़ा जी ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਜਗਦੀ ਟੀਮ ਨੂੰ ਤੇ ਸਾਡੇ ਦਰਸ਼ਕਾਂ ਨੂੰ ਆਪਣੇ ਕੀਮਤੀ ਸਮੇਂ ਦੇ ਵਿੱਚ ਥੋੜਾ ਸਮਾਂ ਦਿੱਤਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਹੋਰ ਮੁੱਦਿਆਂ ਤੇ ਗੱਲਬਾਤ ਜ਼ਰੂਰ ਕਰਾਂਗੇ ਥੈਂਕ ਯੂ ਮੈਡਮ ਬਹੁਤ ਬਹੁਤ ਧੰਨਵਾਦ ਜੀ ਸਾਰੇ ਸਰੋਤਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਚੱਕਦੇ ਟੀਵੀ ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।